रात मीह बहुत जबरदस्त आया सी, हुण भी किणमिण किणमिण जी हुंदी सी। 10 मिंट पहले हटी आ, एक दुई तीन चार पाँच छः सात आठ नौ 10। ठीक है, बाइया तो मैं नेपाली च गिणते सीखता सी, बाकी सारी सेम है। बस दो नू दुई बोलते हैं ते छे नू छह बोलते। अच्छा, तुम्हारा नाम क्या है? संतोष संतोष। और तुम्हारा? अफजल। अच्छा नाम है, तुम्हारा भी अच्छा है। एक डब्बा करे कुरियर करना सी, ये होया नहीं, हमने सामान इधर उधर एडजस्ट कर दिया। लो जी दोस्तों, निकलते हैं पीए नेपाल से, प्रिजनर्स असिस्टेंस नेपाल। ठीक था ना? इन्हों खे भाई भी आता ना? ठीक है भैया, बहुत थैंक यू आपका। ठीक है जी, थैंक यू भैया। भाई ने फोटो ले लेंदे भैया, 1 मिनट फोटो खिंचालोगे आप? हाँ भी रहे, थोड़ा बाढ़ ना भैया। क्या नाम था आपका? योगेश। योगेश भाई। ते भाई का जरा बचपन इतने ही गुजरिया हुआ, तो हम इतने भाई एज अ वार्डन जिम्मेवारी सामभ रहा इस जगह की। एक ये होस्टल है, एक परे दूसरी तरफ गर्ल्स होस्टल है, हाँ दूसरा उधर वार्डन और दूसरा है। हाँ दूसरा है अच्छा, ठीक है इधर ठीक है। बॉयज हॉस्टल पे। भाई ने सवेरे का जरा ब्रेकफास्ट है वो कराता सी, हूँ गाँव आप ट्रैवल करते हैं। बहुत थैंक यू भैया, दिल दिल से शुक्रिया आपका, आपका और आपकी ये संस्था का। आते रहना जरूर, अभी उधर, जरूर आएंगे। उधर बड़े साहब के साथ पास जाना है। हाँ ना, वाह भाई वाह, क्या ठंडी हवा चल रही है। ठीक है भैया, ठीक है जी। पंजाब इंडिया से अभी कितना दिन हो गया? हमें 8 मंथ हो गए, 8 मास। अभी ये नेपाल सारा करेंगे, हाँ लोअर नेपाल, इधर से उत्तराखंड चले जाएंगे। अभी आया है, आया है, एंट्री किया कल, आया पानी टंकी से। मेरे हाथ से है ओलंपिक दी टॉर्च। बहुत धन्यवाद जी, ठीक है जी, ख्याल रखना जी, और कुछ हुआ तो फोन करना। जरूर जरूर जी। लो जी दोस्तों, सफर की शुरुआत हो गई है, पहला ये पिंड क्रॉस करते हैं, बूटाबरी नाल एक बड़ा पिंड है, ये छोटा पिंड है जिसे स्कूल बनाया हुआ है, तो संस्था बनी हुई है प्रिजनर असिस्टेंस। हम गां अं पुल क्रॉस करांगे, वो कहते पुल जेडे बाई जी हुई इस संस्था के प्रेजिडेंट ने, उन्होंने अपने मम्मी डैडी के नाम से बनाया हुआ। उधर ही थे आप? ये वाला पुल बनवा रहे हैं ना? हाँ वो यही पुल बना रहे हैं, पहला ये कच्चा जरा पिंड हमदार प्रकरण ट्रेडिशनल पुल ने जोड़े। हाँ जी, मतलब नाम? मेरा नाम गुरविंदर सिंह, गुरविंदर। यूट्यूब में गिंदा था वो लिखा ना ग्रीन कलर में, GINDATHALI। हाँ ठीक है जी, ख्याल रखना। ओके, वही पिंड तो कहाँ कच्ची भी आँदी सी, पुल टप के होना दोबारे हाईवे पहुंच गया।
ਸਿੰਗਲ ਲੇਨ ਬਣਿਆ ਹੋਇਆ ਗਾਂ ਡਬਲ ਮਿਲਣਾ ਕਿ ਨਹੀਂ ਮਿਲਣਾ ਇਹ ਨਹੀਂ ਪਤਾ ਤੇ ਆਵਾਜਾਈ ਵਾਧੂ ਹੈ ਇੱਥੇ ਇੱਥੇ ਜਿਹੜੇ ਪਰਸਨਲ ਯੂਜ਼ ਵਾਲੇ ਵਹੀਕਲ ਨੇ ਉਹਨਾਂ ਦੀਆਂ ਨੰਬਰ ਪਲੇਟਾਂ ਲਾਲ ਨੇ ਅਤੇ ਜਿਹੜੇ ਉੱਦਾਂ ਕਮਰਸ਼ੀਅਲ ਯੂਜ਼ ਹੁੰਦੇ ਨੇ ਜਿਵੇਂ ਟੈਕਸੀ ਵਗੈਰਾ ਟੈਂਪੂ ਵਗੈਰਾ ਉਹਨਾਂ ਦੀਆਂ ਨੰਬਰ ਪਲੇਟਾਂ ਕਾਲੀਆਂ ਨੇ ਆਹ ਦੇਖੋ ਸਾਰੀਆਂ ਲਾਲ ਨੰਬਰ ਪਲੇਟਾਂ ਵਾਲੀਆਂ ਗੱਡੀਆਂ ਜਾ ਰਹੀਆਂ ਨੇ ਅਤੇ ਆਹ ਟੈਂਪੂ ਦੀ ਕਾਲੀ ਆ ਇਹਦੀ ਵੀ ਕਾਲੀ ਆ ਨੇ ਬੀਤਰਾ ਮੋੜ ਨਗਰ ਪਾਲਿਕਾ ਨਾਲ ਹਾਲੇ ਵੀ ਚਾਹ ਦੇ ਖੇਤ ਚੱਲ ਰਹੇ ਨੇ ਇੱਧਰ ਵੀ ਅਤੇ ਇੱਧਰ ਵੀ ਚਾਹ ਦੇ ਬਾਅਦ ਇਹ ਸ਼ਹਿਰ ਆ ਗਏ ਜੀ ਬਿੱਤਰਾ ਮੋੜ ਜਦੋਂ ਕਿਸੇ ਸ਼ਹਿਰ 'ਚ ਜਾ ਕੇ ਅਸੀਂ ਉੱਥੋਂ ਦੀਆਂ ਪਾਪੂਲਰ ਅਟਰੈਕਸ਼ਨ ਦੇਖਣੀਆਂ ਹੋਣ ਤਾਂ ਮੈਪ ਦੇ ਵਿੱਚ ਇੱਕ ਅਟਰੈਕਸ਼ਨ ਦਾ ਆਪਸ਼ਨ ਹੁੰਦਾ ਉੱਥੇ ਕਲਿੱਕ ਕਰਕੇ ਆਪਾਂ ਦੇਖ ਸਕਦੇ ਹਾਂ ਵੀ ਲਾਗੇ ਜਾ ਕੇ ਕੀ ਆ ਘੁੰਮਣ ਵਾਲਾ ਸੋ ਦੇਖਿਆ ਸੀ ਅਸੀਂ ਕੁਝ ਖਾਸ ਨਹੀਂ ਹੈਗਾ ਇੱਥੇ ਪਰ ਉਹਦਾ ਸ਼ਹਿਰ ਡੈਵਲਪ ਆ ਇਹ ਕਿਆ ਰੌਣਕ ਮੇਲਾ ਲੱਗਿਆ ਹੋਇਆ ਦੇਖੋ ਅਤੇ ਪੰਪ ਇੱਥੋਂ ਦੇ ਸਾਰੇ ਹੀ ਇਹੋ ਜਿਹੇ ਨੇ ਵੀ ਜਿਵੇਂ ਆਪਣੇ ਪੈਟਰੋਲ ਪੰਪ ਅੱਜ ਤੋਂ 30-35 ਸਾਲ ਪਹਿਲਾਂ ਹੁੰਦੇ ਸੀ ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਪਤਾ ਲੱਗਿਆ ਵੀ ਆਪਣੇ ਕੰਟਰੀ ਵਾਲੇ ਪੈਟਰੋਲ ਪੰਪ ਤਾਂ ਬਹੁਤ ਜਿਵੇਂ ਐਡਵਾਂਸ ਜਿਹੇ ਨੇ ਜਿਹੜੇ ਰਿਲਾਇੰਸ ਦੇ ਬਣੇ ਹੋਏ ਨੇ ਉਹ ਤਾਂ ਜ਼ਿਆਦਾ ਹੀ ਨੇ ਉਹਨਾਂ ਦੇ ਪਲਾਜ਼ੇ ਹੀ ਬਣੇ ਹੋਏ ਨੇ ਇਹ ਖੁਖਰੀ ਹੈ ਨਾ ਖੁਖਰੀ ਹੈ ਇਹ ਹੀ ਫੇਮਸ ਹੈ ਇੱਧਰ ਦਾ ਸ਼ੁਕਰੀਆ ਭਾਈ ਬਹੁਤ ਥੈਂਕ ਯੂ ਯਾਰ ਹਾਲੇ ਜਾ ਸਭ ਅੱਛਾ ਲੱਗਦਾ ਸਾਈਕਲ ਸੇ ਅੱਛਾ काठमांडू भी डिस्ट्रिक्ट है वो फेमस है इधर कैपिटल भी है ना सबसे बड़ा शहर भी इधर का काठमांडू ही है राजधानी ਇਹ ਨਦੀ ਆ ਨੇਪਾਲ ਦੀ ਬੀਰਿੰਗ ਖੋਲਾ ਮੌਨਸੂਨ 'ਚ ਇਹ ਬਹੁਤ ਜਿਵੇਂ ਉਸ 'ਤੇ ਚਰਚਾ 'ਚ ਆਉਂਦੀ ਆ ਕਿਉਂਕਿ ਚੜ੍ਹਾਈ ਬਹੁਤ ਆ ਇਹਦੀ ਆ ਦੇਖੋ ਜਦੋਂ ਮੀਂਹ ਮੂੰਹ ਪੈਂਦੇ ਆ ਤਾਂ ਇਹ ਭਰ ਕੇ ਆਉਂਦੀ ਆ ਅਤੇ ਹੜ੍ਹ ਆਉਣ ਕਰਕੇ ਜਿਹੜੇ ਲਾਗੇ ਛਾਗੇ ਵਾਲੇ ਘਰ ਨੇ ਉਹ ਨੁਕਸਾਨ ਜਾਂਦੇ ਨੇ ਅੱਬੇ ਆ ਦੇਖਣਾ ਕਿੱਡਾ ਵਾਈਡ ਐਂਗਲ ਜਾਂਦਾ ਨਾ ਸੜਕ 'ਤੇ ਜਾਂਦੇ ਜਾਂਦੇ ਜਦੋਂ ਇੱਥੋਂ ਦੇ ਰੈਸਟੋਰੈਂਟ ਜਾਂ ਹੋਟਲਾਂ ਵਗੈਰਾ 'ਤੇ ਨਿਗਾਹ ਜਾਂਦੀ ਆ ਤਾਂ ਬਹੁਤ ਵਧੀਆ ਪੈਸਾ ਇਨਵੈਸਟ ਕਰਿਆ ਹੋਇਆ ਚੰਗੇ ਆਲੀਸ਼ਾਨ ਬਣਾਏ ਹੋਏ ਨੇ ਜਿਵੇਂ ਤਾਂ ਛੋਟਾ ਜਿਹਾ ਬਣਾਇਆ ਹੋਇਆ ਬਾਕੀ ਅਸੀਂ ਦੇਖਦੇ ਸੀ ਬਹੁਤ ਤਕੜੇ ਤਕੜੇ ਬੈਠਾ ਹੈ ਮੇਰੀ ਇਹ ਟੂਰਿਜ਼ਮ ਕਰਕੇ ਵੀ ਇੱਥੇ ਜਿਹੜੀ ਟੂਰਿਸਟਾਂ ਦੀ ਆਵਾਜਾਈ ਉਹ ਜ਼ਿਆਦਾ ਇੰਡੀਆ ਤੋਂ ਵੀ ਆਉਂਦੇ ਆ ਬਾਹਰ ਮੁਲਕਾਂ ਤੋਂ ਆਉਂਦੇ ਆ ਰਸਤੇ ਵੱਖੋ ਵੱਖਰੇ ਨੇ ਸਾਰਿਆਂ ਦੇ ਜਿਵੇਂ ਅਸੀਂ ਬੰਗਾਲ ਤੋਂ ਆਏ ਕੋਈ ਯੂਪੀ ਤੋਂ ਵੜ ਜਾਂਦਾ ਕੋਈ ਬਿਹਾਰ ਤੋਂ ਜਾਂ ਕੋਈ ਉੱਤਰਾਖੰਡ ਤੋਂ ਜਾਂ ਕੋਈ ਸਿੱਧਾ ਇੱਥੇ ਉੱਤਰਦਾ ਕੇਲਿਆਂ ਦਾ ਰੇਟ ਹੈਗਾ ਇੱਥੇ 100 ਰੁਪਈਆ ਮਤਲਬ 60 ਰੁਪਏ ਦਰਜਨ 60-62 ਰੁਪਏ ਆਹ ਕੇਲੇ ਆ ਅਤੇ ਪੰਪ ਵਾਲੀ ਗੱਲ ਸਾਡੀ ਝੂਠੀ ਸੀਗੀ ਇੱਥੇ ਵਧੀਆ ਪੰਪ ਵੀ ਹੈਗੇ ਨੇ ਸਾਨੂੰ ਇੱਕ ਤਗੜਾ ਪੰਪ ਮਿਲਿਆ ਸਾਡੇ ਹੁਣ ਤੱਕ ਦੇ ਸਫ਼ਰ 'ਚ ਅਤੇ ਜਿਵੇਂ ਪੰਪ ਦੇ ਗੇਟ ਲੱਗੇ ਹੋਏ ਨੇ ਉਹ ਬੰਦ ਕਰ ਦਿੰਦੇ ਰਾਤ ਨੂੰ ਨਾਲ ਹੀ ਪੰਪ ਵਾਲਾ ਦਾ ਘਰ ਆ ਤਕਰੀਬਨ ਜਿਹਨਾਂ ਦੇ ਪੰਪ ਹੁੰਦੇ ਨੇ ਉਹਨਾਂ ਦੇ ਘਰ ਉਹਨਾਂ ਨੇ ਨਾਲ ਹੀ ਪਾਏ ਹੋਏ ਨੇ ਜਾਂ ਕੋਠੀ ਪਾਈ ਹੋਈ ਹੈ ਨਾਲ ਪੰਪ ਇਹ ਇਲਾਕਾ ਜੀ ਦੋ ਮੁਖਾ ਕੰਕਾਈ ਰਿਵਰ ਅੱਗੇ ਆਉਂਗੇ ਉਹਨੂੰ ਪਾਰ ਕਰਾਂਗੇ ਕੰਕਾਈ ਨਦੀ ਪਾਰ ਕਰਨ ਲੱਗੇ ਹਾਂ ਇੱਥੇ ਆ ਕੇ ਥੋੜ੍ਹਾ ਜਿਹਾ ਜਿਹੜਾ ਮਾਹੌਲ ਆ ਉਹ ਸ਼ਾਂਤ ਹੋ ਗਿਆ ਜਿਵੇਂ ਸ਼ਹਿਰ 'ਚ ਭੀੜ ਭੜੱਕਾ ਸੀ ਇੱਥੇ ਹੁਣ ਪੇਂਡੂ ਜਿਹਾ ਮਾਹੌਲ ਦਿਸਣਾ ਸਾਨੂੰ ਸ਼ੁਰੂ ਹੋ ਗਿਆ ਆਹ ਕੰਕਾਈ ਬ੍ਰਿਜ ਆ ਉਹ ਸਾਹਮਣੇ ਨਾਲ ਨਾਲ ਪਹਾੜੀਆਂ ਨੇ ਮੇ ਬੀ ਸਾਨੂੰ ਸ਼ਾਇਦ ਟੱਕਰਨ ਅੱਗੇ ਜਾ ਕੇ ਮੈਂ
ਨਦੀਆਂ ਬਹੁਤ ਚੌੜੇ ਚੌੜੀਆਂ ਇੱਥੋਂ ਦੀਆਂ ਇੱਕ ਪਿੱਛੇ ਦੇਖੀ ਸੀ ਉਹ ਵੀ ਬਹੁਤ ਚੌੜੀ ਸੀ ਨਦੀ ਟ੍ਰੈਫਿਕ ਮੇਰੀ ਠਾਕ ਲੱਗਦੀ ਹੈ ਇੱਥੇ ਇਹ ਗਲੀ ਦੀ ਫੋਟੋ ਖਿੱਚਣ ਆਇਆ ਸੀ ਮੈਂ ਇਸ ਗਲੀ ਦੀ ਗੱਲ ਕਰਦੇ ਇਹ ਗਲੀ ਉੱਤੋਂ ਦੀ ਸੋਹਣੀ ਲੱਗਦੀ ਹੈ ਜੇ ਅਸੀਂ ਇਹਦੇ ਵਿੱਚ ਸਾਈਕਲ ਚਲਾਵਾਂਗੇ ਉਦੋਂ ਨਹੀਂ ਇੰਨੀ ਸੋਹਣੀ ਲੱਗਣੀ ਕਿਉਂਕਿ ਫਿਰ ਸਾਡਾ ਜਿਹੜਾ ਪਰਸੈਪਸ਼ਨ ਆ ਉਹ ਚੇਂਜ ਹੋ ਜਾਣਾ ਸਰ ਇੱਥੋਂ ਰਸਤਾ ਜਾਂਦਾ ਦੋ ਮੁਖੇ ਪਾਰਕ ਵੱਲ ਨੂੰ ਬੜਾ ਮਸ਼ਹੂਰ ਪਾਰਕ ਹੈ ਇੱਥੋਂ ਦਾ ਇੱਥੋਂ ਵਾਟ ਹੈਗੀ ਆ 3.2 ਕਿਲੋਮੀਟਰ 3 ਕਿਲੋਮੀਟਰ 200 ਮੀਟਰ ਜਾਂਦੇ ਹਾਂ ਦੇਖਦੇ ਹਾਂ ਕਿਵੇਂ ਆ ਹਿਸਾਬ ਕਿਤਾਬ ਕਿਵੇਂ ਆ ਦ੍ਰਿਸ਼ ਨੇਪਾਲ ਦੇ ਜਿਹੜੇ ਦ੍ਰਿਸ਼ ਨੇ ਇੱਥੋਂ ਦਾ ਮਾਹੌਲ ਆ ਉਹ ਨੌਰਥ ਈਸਟ ਦੀ ਕਿਸੇ ਸਟੇਟ ਵਰਗ ਹੀ ਆ ਮਤਲਬ ਨੌਰਥ ਈਸਟ ਦੀਆਂ ਸਟੇਟਾਂ ਨੇ ਉਹਨਾਂ ਵਰਗਾ ਹੀ ਆ ਅਤੇ ਸਾਈਜ਼ 'ਚ ਵੀ ਉਨਾ ਕੀ ਆ ਜਿੰਨਾ ਕੁ ਸਾਨੂੰ ਬੰਗਾਲ ਦਾ ਡਿਸਟੈਂਸ ਪਿਆ ਉਨਾ ਕੀ ਪਊਗਾ ਅਸੀਂ ਪੂਰਬ ਵਾਲੇ ਪਾਸੇ ਤੋਂ ਵੜੇ ਹਾਂ ਅਤੇ ਪੱਛਮ ਵਾਲੇ ਪਾਸੇ ਨਿਕਲ ਜਾਵਾਂਗੇ ਉੱਤਰਾਖੰਡ ਵੱਲ ਅਤੇ ਉਨਾ ਕੀ ਆ ਬਸ ਇੱਥੇ ਐਂ ਵੀ ਦੇਸ਼ ਅਲੱਗ ਹੋਣ ਕਰਕੇ ਕਰੰਸੀ ਅਲੱਗ ਆ ਇੱਥੋਂ ਦੀ ਅਤੇ ਭਾਸ਼ਾ ਇਹਨਾਂ ਦੀ ਨੇਪਾਲੀ ਆ ਬਾਕੀ ਹੋਰ ਕੋਈ ਮੇਜਰ ਡਿਫਰੈਂਸ ਨਹੀਂ ਹੈਗਾ ਲਿਖਦੇ ਪੜ੍ਹਦੇ ਹਿੰਦੀ ਆ ਇਹ ਮਤਲਬ ਹਿੰਦੀ ਵਾਂਗੂ ਇਹਨਾਂ ਦੀ ਜਿਹੜੀ ਲਿਪੀ ਆ ਉਹ ਆ ਦੋਨੇ ਲੈਂਗੁਏਜ ਇਹਨਾਂ ਦੀ ਜਿਹੜੀਆਂ ਆਈਆਂ ਹੋਈਆਂ ਨੇ ਹਿੰਦੀ ਅਤੇ ਨੇਪਾਲੀ ਸੰਸਕ੍ਰਿਤ 'ਚੋਂ ਆਈਆਂ ਹੋਈਆਂ ਨੇ ਲੋਕ ਇੱਥੇ ਆਪਣੇ ਘਰਾਂ ਦੇ ਬਾਹਰ ਪੌਦੇ ਬੂਟੇ ਫੁੱਲ ਵਗੈਰਾ ਜ਼ਰੂਰ ਲੱਗ ਰੱਖਦੇ ਕਰਦੇ ਹੈ ਕਿਹੜੇ ਹੋਣੇ ਇੱਥੋਂ ਦੇ ਪੁਰਾਣੇ ਜੇ ਪਏ ਹੋਏ ਨੇ ਇੱਥੇ ਸਾਨੂੰ ਬਾਈ ਜੀ ਚੈਕਿੰਗ ਵਾਲਿਆਂ ਨੇ ਘੇਰ ਲਿਆ ਅਭੀ ਜਾ ਸਕਤਾ ਹੈ ਹਾਂ ਚੈਕਿੰਗ ਹੋ ਗਿਆ ਆਪਕਾ ਹਾਂ ਠੀਕ ਹੈ ਅਭੀ ਅਭੀ ਹਮ ਜਾ ਸਕਤਾ ਹੈ ਨਾ ਪਰਮਿਟ ਮਿਲ ਗਿਆ ਹਮੇਂ ਠੀਕ ਹੈ ਸ਼ੁਕਰੀਆ ਸ਼ੁਕਰੀਆ ਤੁਮ ਸਬਕਾ ਸ਼ੁਕਰੀਆ ਕੋ ਨੇਪਾਲੀ ਮੈਂ ਕਿਆ ਬੋਲਤਾ ਧੰਨਵਾਦ ਤੋ ਹਿੰਦੀ ਕਾ ਸ਼ਬਦ ਹੈ ਅੱਛਾ ਬਾਈ ਸੇਮ ਹੀ ਹੈ ਠੀਕ ਹੈ ਥੈਂਕ ਯੂ ਪਾਰਕ ਹੈ ਇਹ ਗਾਓ ਕੇ ਨਾਮ ਪੇ ਹੈ ਦੋ ਮੁਖੀਆ ਪਾਰਕ ਹੈ ਨਾ ਵੋ ਵੀ ਔਰ ਗਾਓ ਵੀ ਦੋ ਮੁਖੀਆ ਗਾਓ ਬਹੁਤ ਸੁੰਦਰ ਹੈ ਆਪਕਾ ਬਹੁਤ ਅੱਛੇ ਘਰ ਹੈ ਹਾਂ ਹਾਂ ਭਾਈ ਨੇਪਾਲ ਜਿੰਦਾਬਾਦ ਯਾਰ ਬਹੁਤ ਬੜੀਆ ਕੈਸਾ ਲਗਾ ਯਾਰ ਬਹੁਤ ਸੁੰਦਰ ਹੈ ਏਕਦਮ ਆਪ ਤੋ ਬਹੁਤ ਨੇਚਰ ਮੇਂ ਬੈਠੇ ਹੋ ਇਹ ਆਪਕਾ ਗਾਓ ਹੈ ਆਗੇ ਤੱਕ ਹਮਾਰਾ ਗਾਓ ਹੈ ਤੁਮ ਇਹ ਕਾਨ ਮੇਂ ਕਿਆ ਡਾਲਾ ਕੁੰਡਲ ਸਭ ਡਾਲਤੇ ਹੈ ਅੱਛਾ ਇਸਨੇ ਨਹੀਂ ਡਾਲਾ ਕਿਆ ਬੋਲਦੇ ਨੇਪਾਲੀ ਬੋਲਦੇ ਇਹ ਹਾਂ ਜੋ ਨੇਪਾਲੀ ਭਾਸ਼ਾ ਬੜਾ ਚਿਕਨ ਸਾ ਨੇ ਹਾਂ उनीहरुको एउटा रीति रिवाज के हां अच्छा इसके इसका जो रीति रिवाज है उसमें डालते हैं इसमें नहीं डालते हां कोरालु ठीक है अच्छा लगता है हमने भी डाला था ये अभी आपका चैनल क्या है ये है भाई ऑल इंडिया गेंदा थाली ठीक है भाई आते हैं हम वापस अब ਮੈਂ ਭਾਈ ਉਹ ਕੈਮਰਾ ਫੜਾ ਕੇ ਗਿਆ ਸੀ ਜਵਾਕ ਨੂੰ ਮੈਂ ਕਿਹਾ ਉਹਨੂੰ ਫੜਾ ਦੀ ਪਕੜਾ ਲਓ ਥੈਂਕ ਯੂ ਸ਼ੁਕਰੀਆ ਤੁਮ ਨੂੰ ਉਸਕੇ ਵਲੌਗ ਮੈਂ ਆਏ ਹੋਗੇ ਉਸੇ ਬਾਤ ਕੀਆ ਤੁਮਨੇ ਮੌਸਮ ਠੰਡਾ ਹੋਣ ਕਰਕੇ ਅੱਜ ਸਾਈਕਲ ਚਲਾਉਣ ਦਾ ਵਧੀਆ ਨਜ਼ਾਰਾ ਆਈ ਜਾਂਦਾ ਗੋਮੁਖ ਪਾਰਕ ਵੀ ਆ ਗਿਆ ਸਾਹਮਣੇ ਉਹ ਵੀ ਦੇਖਦੇ ਹਾਂ ਬਸ ਦੋਸਤ ਪਹੁੰਚ ਗਿਆ ਜੀ ਗੋਮੁਖਾ ਧਾਰਮਿਕ ਤਥਾ ਪਰਯਟਕ ਵਿਕਾਸ ਵਿਵਸਥਾਪਨ ਸੰਸਥਾ ਇੱਥੇ ਟਿਕਟ ਲੱਗਦੀ ਹੈ 50 ਰੁਪਏ ਪਰ ਪਰਸਨ ਬਿਸਕਿਟ ਹਾਲੇ ਮਹਿੰਗੇ ਵਾਲੇ ਬਿਸਕਿਟ ਬਹੁਤ ਬਹੁਤ ਧੰਨਵਾਦ ਸਰ ਆਪਕਾ ਧੰਨਵਾਦ ਦੋਸਤੋ ਇੱਥੇ ਜਿਹੜੇ ਚਾਰਜ ਨੇ ਉਹ ਅਲੱਗ ਅਲੱਗ ਨੇ ਜਿਵੇਂ ਹੁਣ ਅਸੀਂ ਵਿਜ਼ਿਟ ਕਰਨ ਆਏ ਸਾਡੇ 50 ਰੁਪਏ ਨੇ ਜੇ ਕਿਸੇ ਨੇ ਪਿਕਨਿਕ ਮਨਾਉਣੀ ਹੋਵੇ ਇੱਥੇ ਗਰੁੱਪਾਂ ਦਾ ਉਹਨਾਂ ਦੇ ਲੱਗ ਨੇ ਉਹਨਾਂ ਦੇ ਖੋਰੇ 1000 ਰੁਪਇਆ ਖੋਰੇ 500 ਲਿਖਿਆ ਹੋਇਆ ਇੱਥੇ ਵੈਲਕਮ ਟੂ ਦੋ ਮੁਖਾ ਕੁਛ ਖਾਸ ਵੱਡਾ ਵਰਕ ਨਹੀਂ ਹੈਗਾ
ਉੱਥੋਂ ਐਂਟਰੀ ਹੋਈ ਆ ਇੰਨਾ ਪੋਰਸ਼ਨ ਆ ਇੰਨਾ ਪੋਰਸ਼ਨ ਆ ਉੱਥੇ ਆ ਅਤੇ ਆਹ ਨਾਲ ਨਦੀ ਵਹਿੰਦੀ ਆ ਕਿਹੜੀ ਨਦੀ ਸੀ ਵੀਰੇ ਕਣਕਾਈ ਕਣਕਾਈ ਪਾਰਕ ਦੇ ਨਾਲ ਹੀ ਇੱਥੇ ਡੈਮ ਬਣਿਆ ਹੋਇਆ ਬਾਂਧ ਇਹਦਾ ਨਾਮ ਆ ਦੋ ਮੁਖਾ ਬਾਂਧ ਉਹ ਮੇਰੇ ਚਾਚੇ ਨੇ ਬਣਾਇਆ ਸੀ ਇਹ ਮੈਨੂੰ ਪਤਾ ਕੀ ਨੁਕਸਾ ਮੈਂ ਦੱਸਾਂ ਕੀ ਨੁਕਸਾ ਇਹਦੇ ਵਿੱਚ ਪਾਣੀ ਵਹਿੰਦਾ ਹੈ ਇਹ ਸੁੱਕਾ ਰਹਿਣਾ ਚਾਹੀਦਾ ਹੈ ਲੀਕੇਜ ਆ ਉਹ ਸਾਰੀ ਲੀਕੇਜ ਹੋ ਰਹੀ ਤਾਂ ਨੁਕਸਾ ਯਾਰ ਲੀਕੇਜ ਆ ਰਹਾ ਉਹ ਦੇਖ ਇੱਕ ਨਾਲਾ ਇਸ ਪਾਸੇ ਨੂੰ ਜਾਂਦਾ ਅਤੇ ਬਾਕੀ ਨਦੀ ਇੱਧਰ ਨੂੰ ਡੈਮ 'ਚ ਹੋ ਕੇ ਅੱਗੇ ਚਲੇ ਜਾਂਦੀ ਆ ਇਹ ਸਾਨੂੰ ਪਿੱਛੇ ਵੀ ਟੱਕਰੀ ਸੀ ਨਦੀ ਪਾਰਕ ਜਿਹੜੀ ਮੇਨ ਅਟਰੈਕਸ਼ਨ ਆ ਡੈਮ ਤੋਂ ਇਲਾਵਾ ਉਹ ਇਹ ਸਟੈਚੂ ਆ ਬੁੱਧਾ ਦਾ ਉੱਤੇ ਨੇਪਾਲ ਦੇਸ਼ ਦਾ ਝੰਡਾ ਲੱਗਿਆ ਹੋਇਆ ਅਤੇ ਇੱਥੋਂ ਟੋਟਲ ਵਿਊ ਆਪਾਂ ਨੂੰ ਆ ਸਕਦਾ ਸਾਰੇ ਪਾਰਕ ਦਾ ਇੱਥੇ ਯਾਰ ਕੀ ਸੀ ਯਾਰ ਵਿਕਾਸ ਦੱਸਦਾ ਸੀ ਵੀ ਇੱਥੇ ਕਿੰਨੇ ਤਰ੍ਹਾਂ ਦੇ ਕੱਛੂ ਘੁੰਮੇ ਨੇ ਅੱਠ ਤਰ੍ਹਾਂ ਦੇ ਕਿੱਥੇ ਨੇ ਉਹ ਪਤਾ ਨਹੀਂ ਯਾਰ ਕਿੱਥੇ ਨੇ ਮੇਰਾ ਲਿਖਿਆ ਹੈ ਮੈਂ ਵੀ ਉਦੋਂ ਪੜ੍ਹੀ ਜਾਂਦਾ ਠੀਕ ਹੈ ਬਾਈ ਅਤੇ ਬੂਟੇ ਕਿੰਨੇ ਤਰ੍ਹਾਂ ਦੇ ਲੱਗੇ ਹੋਏ ਨੇ ਬੂਟੇ ਵੀ ਬਹੁਤ ਪ੍ਰਕਾਰ ਦੇ ਕਿੰਨੇ ਪ੍ਰਕਾਰ ਦੇ ਇਹ ਲਿਖਿਆ ਨਹੀਂ ਅੱਛਾ ਕਈ ਤਰ੍ਹਾਂ ਦੇ ਜਿਵੇਂ ਗਾਰਡਨ 'ਚ ਲੱਗੇ ਹੁੰਦੇ ਉਹਦਾ ਕਈ ਤਰ੍ਹਾਂ ਦੇ ਦਰੱਖਤ ਕਈ ਤਰ੍ਹਾਂ ਦੇ ਫੁੱਲ ਅਤੇ 60 ਪ੍ਰਕਾਰ ਦੀਆਂ ਦੇਸੀ ਮੱਛੀਆਂ ਨੇ ਸਾਡੇ ਪਾਰਕ ਦੇ ਵਿੱਚ ਹੋਰ ਤੁਹਾਨੂੰ ਇੱਥੇ ਡੈਮ ਮਿਲ ਜੂਗਾ ਜੀ ਅਤੇ ਇੱਕ ਛੋਟੀਆਂ ਮੋਟੀਆਂ ਨਦੀਆਂ ਵਹਿੰਦੀਆਂ ਨੇ ਬਾਕੀ ਬਸ ਜਗ੍ਹਾ ਕਾਫੀ ਦੇਖਣੇ ਹੋਊਗਾ ਪਾਰਕ ਤੋਂ ਇਲਾਵਾ ਜਿਹੜਾ ਇੱਥੋਂ ਦਾ ਆਲੇ ਦੁਆਲੇ ਵਾਲਾ ਵਿਊ ਆ ਬਹੁਤ ਸੋਹਣਾ ਉਹ ਅਤੇ ਅਸੀਂ ਹੁਣ ਟਰਾਈ ਕਰਾਂਗੇ ਵੀ ਇੱਥੇ ਕਿਤੇ ਲਾਗੇ ਛਾਗੇ ਕੈਂਪਿੰਗ ਕਰ ਲਈਏ ਮਤਲਬ ਸਾਈਕਲ ਪਾਰਕ ਕਰਨ ਜੋਗੀ ਜਗ੍ਹਾ ਦੇਖ ਲਈਏ ਰਾਤ ਨੂੰ ਕੈਂਪਿੰਗ ਕਰ ਲਾਂਗੇ ਨਾਲੇ ਘੁੰਮ ਲਾਂਗੇ ਸ਼ਾਮੀ ਬੜਾ ਸੋਹਣਾ ਬਗੀਚਾ ਲਾਇਆ ਹੋਇਆ ਇੱਥੇ ਅਤੇ ਇੱਥੇ ਇੱਕ ਹੋਰ ਮੂਰਤੀ ਲੱਗੀ ਹੋਈ ਆ ਭਗਵਾਨ ਇੱਕ ਭਗਵਾਨ ਬੁੱਧ ਦੀ ਲੱਗੀ ਹੋਈ ਆ ਦੂਜੇ ਪਾਸੇ ਅਤੇ ਉਹਦੇ ਓਪੋਜਿਟ ਸਾਈਡ ਬਿਲਕੁਲ ਗੇਟ ਦੇ ਨਾਲ ਹੀ ਲੱਗੀ ਹੋਈ ਆ ਕੋਈ ਮਿਲਾ ਦੇਵੀ ਦੇਵਤੇ ਨੇ ਇੱਥੋਂ ਦੇ ਜਾਂ ਕੋਈ ਮਹਾਨ ਪੁਰਸ਼ ਹੋਣੇ ਨੇ ਹੱਥ 'ਚ ਤਰਸ਼ੂਲ ਫੜਿਆ ਹੋਇਆ ਵਿਕਾਸ ਗੇੜਾ ਮਾਰਨ ਗਿਆ ਪਹਾੜੀ 'ਤੇ ਕਹਿੰਦਾ ਮੈਂ ਜਾ ਕੇ ਆਉਣਾ ਮੈਂ ਜਾਇਆ ਉਹਨਾਂ ਚਿਰ ਮੈਂ ਬੱਸ ਅੱਡੇ 'ਤੇ ਬੈਠਾ ਇਹ ਜ਼ਮੀਨ ਨਾਲ ਚੱਕ ਕੇ ਜੇ ਬਣਾਇਆ ਹੋਇਆ 3-4 ਫੁੱਟ ਨਾਲ ਨਾਲ ਤੁਹਾਨੂੰ ਦੱਸਿਆ ਵੀ ਨਾਲਾ ਜਾ ਕੱਢਿਆ ਹੋਇਆ ਉਸੇ ਡੈਮ ਦੇ ਨਾਲ ਨਾਲ ਇਹ ਨਾਲਾ ਜਾਂਦਾ ਅਤੇ ਆਹ ਪਾਰਕ ਪਾਰ ਕਰਕੇ ਉਹ ਨਦੀ ਜਾਂਦੀ ਹੈਗਾ ਉਹਨੂੰ ਅਤੇ ਦੋ ਮੁਖਾ ਸ਼ਾਇਦ ਇਹਨੂੰ ਇਸ ਕਰਕੇ ਕਹਿੰਦੇ ਆ ਕਿਉਂਕਿ ਇੱਕ ਪਾਸੇ ਤਾਂ ਕੰਕਾਈ ਰਿਵਰ ਚਲੀ ਜਾਂਦੀ ਹੈ ਡੈਮ 'ਚੋਂ ਮਾਈਖੋਲਾ ਵੀ ਕਹਿੰਦੇ ਉਹਨੂੰ ਮਾਈਖੋਲਾ ਨੇਪਾਲੀ 'ਚ ਕਹਿੰਦੇ ਆ ਕੰਕਾਈ ਰਿਵਰ ਨੂੰ ਅਤੇ ਇਸ ਪਾਸੇ ਆ ਇੱਕ ਨਾਲਾ ਨਿਕਲ ਜਾਂਦਾ ਉਸ ਡੈਮ 'ਚੋਂ ਜਿਹੜਾ ਅਸੀਂ ਦੇਖਿਆ ਸੀ ਸੋਰੀ ਕੈਮਰਾ ਉੱਤੇ ਸੀਗਾ ਇਹ ਨਾਲਾ ਜਿਹੜਾ ਕੱਢਿਆ ਹੋਇਆ ਉਹ ਇਰੀਗੇਸ਼ਨ ਪਰਪਸ ਵਾਸਤੇ ਕੱਢਿਆ ਹੋਇਆ ਖੇਤਾਂ ਨੂੰ ਪਾਣੀ ਪੂਣੀ ਦੇਣ ਵਾਸਤੇ ਅਤੇ 5000 ਹੈਕਟੇਅਰ ਕਹਿੰਦੇ ਲੈਂਡ ਨੂੰ ਇਹਦੇ ਨਾਲ ਪਾਣੀ ਦਿੱਤਾ ਜਾ ਸਕਦਾ ਝਾਪਾ ਜ਼ਿਲ੍ਹੇ ਦੇ ਜਿਹੜੀਆਂ ਫੇਮਸ ਪਲੇਸਿਸ ਨੇ ਘੁੰਮਣ ਵਾਲੀਆਂ ਉਹਨਾਂ 'ਚੋਂ ਇੱਕ ਆ ਦੋ ਮੁੱਖ ਇੱਥੇ ਲੋਕ ਪਿਕਨਿਕ ਮਨਾਉਣ ਬਹੁਤ ਆਉਂਦੇ ਨੇ ਗਰੁੱਪਾਂ 'ਚ ਫੈਮਿਲੀਜ਼ ਆ ਜਾਂਦੀਆਂ ਨੇ ਜਾਂ ਸਕੂਲਾਂ ਦੇ ਜਵਾਕ ਆ ਜਾਂਦੇ ਨੇ ਜਾਂ ਕਾਲਜ ਦੇ ਜਵਾਕ ਇਕੱਠੇ ਹੋ ਕੇ ਆ ਜਾਂਦੇ ਨੇ ਅਤੇ ਸਾਹਮਣੇ ਜਿਹੜੀ ਤੁਸੀਂ ਪਹਾੜੀਆਂ ਦੀ ਰੇਂਜ ਦੇਖ ਰਹੇ ਹੋ ਸ਼ਿਵਾਲਿਕ ਰੇਂਜ ਆ ਸ਼ਿਵਾਲਿਕ ਹਿਲਸ ਇਹ ਆਪਣੇ ਰੋਪੜ 'ਚ ਵੀ ਹੈਗੀਆਂ ਨੇ ਦੇਖ ਲਓ ਕਿੱਥੇ ਮਿਲੀ ਆ ਕੇ ਦੋ ਮੁਖਾ ਪਾਰਕ ਦੇ ਨਾਲ ਹੀ ਸੱਜੇ ਹੱਥ ਗਲੀ ਜੀ ਆਉਂਦੀ ਆ ਅਤੇ ਇਹ ਗਲੀ ਰਾਹੀਂ ਅਸੀਂ ਆ ਜੂੰਗੇ ਇੱਥੋਂ ਦੇ ਸਸਪੈਂਸ਼ਨ ਬ੍ਰਿਜ ਕੋਲੇ ਇਹ ਵੀ ਫੇਮਸ ਅਟਰੈਕਸ਼ਨ ਹੈ ਇੱਥੋਂ ਦੇ ਵਿਕਾਸ ਪਹਾੜੀ ਤੋਂ ਮੁੜਿਆ ਨਹੀਂ ਉਹਦੀ ਮੈਂ ਡੀਕ ਕਰਦਾ ਮੈਂ ਚੱਲ ਮੈਂ ਹੋ ਸਕੇ ਇਹ ਦੇਖਾਂ ਮੈਂ ਉਹਦੇ ਵਲੌਗਸ ਤੁਸੀਂ ਦੇਖ ਸਕਦੇ ਹੋ ਮੈਂ ਵੀ ਦੇਖਿਆ ਵੀ ਕੀ ਦੇਖਣ ਗਿਆ ਦੇਖ ਸਕਦੇ ਹੋ ਵੀ ਕੀ ਦੇਖਿਆ ਆ ਹਾਂ ਕੋਂਕਾਈ ਨਦੀ ਆ ਉਹ ਸਾਹਮਣੇ ਡੈਮ ਬਣਿਆ ਹੋਇਆ ਅਤੇ ਇਸ ਬ੍ਰਿਜ ਦੀ ਗੱਲ ਕਰਦੇ ਸੀ ਇੱਥੇ ਅੱਗੇ ਇੱਕ ਧਾਮ ਆ ਧਨੁਸ਼ਕੋੜੀ ਧਾਮ ਉਹਨੂੰ ਕਨੈਕਟ ਕਰਦਾ ਇਸ ਪਾਸੇ ਨੂੰ ਇਹ ਬ੍ਰਿਜ
लो जी दोस्तों चलते हैं सस्पेंशन ब्रिज पे, साइकिल ले आया मैं। चलो शॉट वधिया आ जाऊगा, साइकिल चला के दिखाने हैं जे चढ़े तो ना चढ़दा नहीं। लो जी दोस्तों आ गए हैं सस्पेंशन ब्रिज पे, हम इतने ला के फोटो खिंचते हैं साइकिल की। जे माड़ा मोटा ही पुल हिलाने आप पूरा झोल मारता, परले पासे नाले धाम देख के आने नाले ब्रिज पार कर लें, काफी वड्डा बनया। दोस्तों सानू बाई फ्री मिले सी, ये है बिहार तो सारे मित्र अपने, ਇਹ ਇੱਥੇ ਘੁੰਮਣ ਆਏ ਹੋਏ ਨੇ, ਵੈਸੇ ਇੱਥੇ ਨੇਪਾਲ 'ਚ ਰਹਿੰਦੇ ਵੀ ਨੇ। ਬਹੁਤ ਵਧੀਆ ਲੱਗਾ ਬਾਈ ਆਪ ਲੋਕੋ ਸੇ ਮਿਲ ਕੇ ਯਾਰ, ਆਪਣੇ ਉਧਰ ਕਾ ਮਿਲਤਾ ਹੈ ਤੋ ਜ਼ਿਆਦਾ ਖੁਸ਼ੀ ਹੋਤਾ ਹੈ। ਠੀਕ ਹੈ ਬਾਈ, ਜ਼ਰੂਰ ਜ਼ਰੂਰ ਬਾਈ, ਹਾਂ ਜ਼ਰੂਰ ਡਾਲੇਗਾ ਬਾਈ। ਠੀਕ ਹੈ, ਥੈਂਕ ਯੂ। ਇੱਥੋਂ ਜਿਹੜਾ ਅਸੀਂ ਧਾਮ ਦੇਖਣ ਚੱਲੇ ਸੀ ਧਨੁਸ਼ਕੋਟੀ, ਮੈਪ 'ਤੇ ਦੇਖਿਆ ਮੈਂ ਕਾਫੀ ਦੂਰ ਸੀ, ਅਤੇ ਹੁਣ ਸ਼ਾਮ ਵੀ ਹੋਣ ਵਾਲੀ ਆ, ਬਸ ਧੁੱਪ ਢਲ ਚੱਲੀ ਆ, ਉਦੋਂ ਪਹਿਲਾਂ ਟਿਕਾਣਾ ਦੇਖ ਲਈਏ, ਨਹੀਂ ਤਾਂ ਫਿਰ ਬਰਸਾਤ 'ਚ ਰਿੜਕਾਂਗੇ ਰਾਤ ਨੂੰ। ਦੋਸਤੋ ਬਾਈ ਹੁਰੀ ਉਹ ਪਹਾੜੀ ਦੀ ਜਮ੍ਹਾਂ ਚੋਟੀ 'ਤੇ ਜਾ ਕੇ ਆਏ ਨੇ, ਉਹੀ ਟਾਈਮ ਅਸੀਂ ਇੱਧਰ ਇਨਵੈਸਟ ਕਰ ਲਿਆ ਸੀ, ਸੋ ਹੁਣ ਦੋਨਾਂ ਵਲੋਗਾਂ 'ਚ ਤੁਹਾਨੂੰ ਥੋੜ੍ਹਾ ਜਿਹਾ ਵੱਖਰਾ ਵੱਖਰਾ ਕੰਟੈਂਟ ਦੇਖਣ ਨੂੰ ਮਿਲੂਗਾ। ਬਾਕੀ ਹੁਣ ਇੱਥੋਂ ਨਿਕਲਦੇ ਹਾਂ, ਸਾਡਾ ਪਹਿਲਾਂ ਪਲੈਨ ਸੀਗਾ ਇੱਥੇ ਰੁਕਣ ਦਾ, ਕਿਉਂਕਿ ਹੁਣ ਅਸੀਂ ਸਾਰਾ ਕੁਝ ਦੇਖ ਲਿਆ ਇੱਥੇ, ਅਤੇ ਸਾਡਾ ਹੁਣ ਇਰਾਦਾ ਵੀ ਇੱਥੋਂ ਅਸੀਂ ਅੱਗੇ ਵਧੀਏ, ਨਾਲੇ ਤਾਂ ਥੋੜ੍ਹਾ ਜਿਹਾ ਟਰੈਵਲ ਹੋ ਜੂਗਾ, ਫਿਰ ਕੱਲ੍ਹ ਨੂੰ ਦੇਖਦੇ ਹਾਂ ਵੀ ਕੀ ਦੇਖਣਾ ਕੀ ਨਹੀਂ। ਆਹ ਇੱਥੋਂ ਦੇ ਪੁਰਾਣੇ ਘਰਾਂ ਦੇ ਸਟਾਈਲ ਨੇ ਦੇਖੋ, ਉਹ ਅੱਗੇ ਪੱਕਾ ਪੈ ਗਿਆ, ਆਹ ਦੋ ਵਿਚਕਾਰ ਦੇ ਕੱਚੇ ਨੇ, ਆਹੀ ਪੱਕਾ। ਲਓ ਜੀ ਸਾਨ ਹੁਰੀ ਦੁਬਾਰੇ ਮਿਲੇ ਨੇ, ਤੁਹਾਡਾ ਘਰ ਕਿੱਧਰ ਹੈ? ਮੇਰਾ ਘਰ ਹਾਂ ਉਧਰ ਉਧਰ। ਬਹੁਤ ਬੜੀਆ ਘਰ ਹੈ ਤੁਹਾਰੇ ਯਾਰ, ਯੂ ਆਰ ਦਿਸ ਇਜ਼ ਮਾਈ ਹਾਊਸ, ਦਿਸ ਇਜ਼ ਯੋਰ ਹਾਊਸ। ਇਹ ਨਹੀਂ ਹੈ, ਇਹ ਵਾਲਾ ਬਹੁਤ ਸੁੰਦਰ ਹੈ, ਇਹ ਵਾਲਾ ਸੁੰਦਰ ਹੈ, ਇਹ ਨਹੀਂ ਇਹ ਪਿੱਛੇ। हाँ वो भी लाल टिन वाला, लाल टिन वाला, हाँ देखा देखा, वो भी सुंदर है, ये ब्लू टिन वाला है, उसके पीछे लाल टिन वाला है। ठीक है, विल मीट यू इन सम इयर्स। हाँ लो लो लो, क्यों नहीं, अब किसे फोटो क्लिक करते हो? इसे ही करते हैं इधर, फड़ा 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 साफ वैसे करो पहले कर। हाँ हाँ, ये हमारा अंकल है, अंकल हाय हाय कर दो, अंकल हाय, तुम भी हाय कर इधर, अरे सब देखो इधर, हम बीच बीच की करते हैं। हाँ बैठ के दो, बढ़िया अंकल ने फोटो खींच दिया हमारा। थैंक यू, वेलकम वेलकम, इस ब्लॉक इज ऑफ देयर इज टेन। हाँ दिस इज, ਇੱਥੇ ਖੇਡਦੇ ਸੀ ਜਵਾਕ, ਗਰਾਊਂਡ ਦੇਖਦਾ ਸਹੀ ਬਣਾਇਆ ਹੋਇਆ ਨਾ। ਸੰਗਮਪੁਰ ਔਰ ਡਿਸਟ੍ਰਿਕਟ ਝਾਪਾ ਹੀ ਪੜਤਾ ਹੈ। ਦੋਸਤੋ ਸੰਗਮਪੁਰ ਪਿੰਡ 'ਚੋਂ ਨਿਕਲਦੇ ਨਿਕਲਦੇ ਇਸ ਬਿਲਡਿੰਗ ਦੇ ਨਿਗਾਹ ਪਈ ਸੀਗੀ, ਇਹ ਬਾਈ ਹੁਰੀ ਨੇ ਇਹਨਾਂ ਦੀ ਬਿਲਡਿੰਗ ਹੈ, ਇਹਨਾਂ ਨੂੰ ਪੁੱਛ ਲਿਆ ਸੀਗਾ ਅਸੀਂ, ਡਿਸਟ੍ਰਿਕਟ ਜਾ ਪਈ ਆ ਹਲੇ, ਕਹਿੰਦੇ ਕੋਈ ਗੱਲ ਨਹੀਂ ਸਾਈਕਲ ਉੱਤੇ ਚੜਾ ਲਓ ਵੀ ਟੈਂਟ ਉੱਤੇ ਲਾ ਲਿਓ।
लो जी दोस्तों साइकिल ला लिया ओले च। इत्थे माड़ी मोटी चोरी चकारी होंदी रहिंदी आ, जिहड़े जिवें नशे पत्ते लगे हुंदे जिहड़े ओह इदां समान समून चक्के माड़ा मोटा गां बेच आउंदे आपणा हीला वसीला कर लैंदे आ। थोड़ा रुकदे आ फिर खाने पीण नूं कुछ बणाउंदे आ ते फिर टेंट ला के सोवांगे। साइकिल लाते आ उत्ते हुण खाण पीण नूं कुछ लियाईए। दुकान इत्थे हैगी आ पिछे ही किराने दी दुकान, इक थोड़ा गां हैगी आ, जो मिलिया खाण नूं लियावांगे फिर ਸਾਥੀ ਕੇ ਆਪਣਾ ਟਾਈਮ ਨਾਲ ਸੋਨੇ ਆ ਅਤੇ ਸਵੇਰੇ ਸਾਜਰੇ ਚੱਲਾਂਗੇ। ਚਲੋ ਮਿੱਤਰ ਹਾਂ ਠੀਕ ਹੈ ਦੋਸਤੋ। ਇੱਥੇ ਮੈਗੀ ਨਹੀਂ ਮਿਲਦੀ, ਮੈਗੀ ਦੀ ਜਗ੍ਹਾ ਹੈਗੀ ਆ ਗੋਲਮਾਲ ਇੰਸਟੈਂਟ ਨੂਡਲਸ, ਉਹ ਹੀ ਲਈ ਆ ਨਾਲ ਵਾਪੇ ਕੁਝ ਹੋਰ ਲਿਆ। ਆਹ ਇੱਥੋਂ ਦਾ ਹਾਜਮੁੱਲਾ ਜੀ, ਇੱਕ ਪੈਕਟ 'ਚ ਤਿੰਨ ਹੁੰਦੇ ਆ, ਇਹਦੇ 'ਚ ਸਾਨੂੰ 5 ਰੁਪਏ ਦੇ 4 ਪੈਕਟ ਦਿੱਤੇ ਨੇ, ਉਹਨਾਂ ਦਾ ਰੁਪਈਏ ਤੁਸੀਂ ਭਾਈ ਸਾਡੇ ਤੈਨੂੰ ਕੀ ਲੱਗਦਾ।